श्री गुरु रामदास गुण गावो श्री अर्जन विघ्नन के नाशक विघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोविंद सिंह हरा पर पुन पुन शीसा पुन पुन शीसा बंदो बार बार जगदीशा जिसमें अमृत ज्ञान है माणक भगत बैराग श्री गुरु ग्रंथ साहिब उदद बंदो करे अनुराग एकंकार सतगुरु तेह प्रसाद सच होए वाहे गुरु जी के फतेह विघ्न विनाशन सोए सतनाम श्री वाहिगुरु साहिब जी चौपाई कितक दिवस जब रहत बिताए सेवा करहीं प्रीत बधाए ज्वाला परसन गयो सुसंगा सो आयो पुन सहत उमंगा कितक दिवस जब रहत बिताए सच पातशाह गरीब नवाज दीन दुनिया दे मालक चवर शतर तखत दे मालक समरथ गुरु प्रतख गुरु दीन दयाल कृपाल अंतरजामी पूर्ण पार ब्रह्म परमेश्वर वाहेगुरु अकाल पुरख स्वरूप सच्चे पातशाह दासां गरीबां सिखां सेवकां दे उत्ते सदा दया करन वाले रहमतां बख्शिशां करन वाले धन धन सतगुरु गरीब नवाज अंतरजामी सच्चे पातशाह ਧੰਨ ਧੰਨ ਸਤਿਗੁਰੁ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੇ ਹੀ ਪਿਆਰ ਦੇ ਨਾਲ ਸਭ ਸਿੱਖ ਸੰਗਤ ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਦਇਆ ਕੀਤੀ ਹੈ ਆਪਾਂ ਨੂੰ ਸਿੱਖ ਸੰਗਤਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਨਾਲ ਲੜੀਵਾਰ ਕਥਾ ਸੁਣਨ ਦਾ ਗੁਰੂ ਜੀ ਦੀ ਬਖਸ਼ਿਸ਼ ਹਾਸਲ ਕਰਨ ਦਾ ਮੌਕਾ ਮਿਲਿਆ ਹੈ ਆਓ ਬੜੇ ਹੀ ਪਿਆਰ ਦੇ ਨਾਲ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੜੀਵਾਰ ਕਥਾ ਸਤਿਗੁਰੂ ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸਰਵਣ ਕਰ ਰਹੇ ਹੋ ਕਿਸ ਤਰੀਕੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਹ ਹਾਜ਼ਰੀ ਵਿੱਚ ਆਏ ਆ
भाई लहणा जी पहला नाम है, एक बारी घर गए है वापस गुरु जी के दर्शन करके मुड़ आ गए है सच्चे पातशाह जी की हाजरी में, लूण का ढेला अपने नाल लैके आए है, सवा मन लूण लैके आए है। हजूर महाराज गरीब नवाज जी को भेटा करन वास्ते घर विच लैके गए है। सच्चे पातशाह महाराज खेतां दे विच बैठे है, खेती करवा रहे हैं। कल भी बेनती की सी उन्हां खेती करन वालियां दे विच ब्रह्म ज्ञानी धन धन बाबा बुढ़ा साहब जी भी शामिल हैं। सो महाराज गरीब नवाज सच्चे पातशाह जी खेती करवा रहे हैं, तो जाके नमस्कार की है, महाराज ने आशीर्वाद दिता है प्रभु चित आवे। ये सारा ही प्रसंग आप जी ने सरवण किया, किमें फिर नदीना की भरी जड़ी पंड है वह अपने सिर ते चुक के घर विच पशु जिथे है उत्थे लैके आए है। भाई लहणा जी कपड़े सारे चिकड़ दे नाल भिज गए है, पर हिरदे विच बड़ा प्यार है जी। मुख गल जिहड़ी है वह ये है, हिरदे विच बड़ा प्यार है। जदों महाराज सच्चे पातशाह गरीब नवाज जी नूं माता सुलखणी जी ने देखिया, शाम नूं दर्शन किते, आख्या महाराज ओ मनुख बड़ा भला, कपड़े बड़े कीमती सन ते तुसीं उहदे कपड़ियां दी भी परवाह नहीं कीती, किवें गारा लग गया कपड़ियां नूं, चिक्कड़ लग गया। महाराज ने आख्या सुलखणी जी ये गारा नहीं है, ये केसर है केसर। नाल महाराज ने यह भी कृपा की, सच्चे पातशाह कहन लगे जिन्हों नदीना दी पंड कहिंदे ओह ना ये दीन दुनी दा छतर रखिया उन्हों दे सिर ते। सो गुरु साहब साध संगत जी बड़ा कुछ गुप्तो गुप्ती कर जांदे है, बंदे नूं पता भी नहीं लगता। सो हुण आपां अगों कथा सरवण करिए। महाराज गरीब नवाज जी की हजूरी विच ही भाई लहणा जी रहण लग पए है। अगों हुण जो कथा है वह आपने बड़े प्यार नाल सरवण करनी है। गज के सारी संगत आखो धन गुरु नानक देव साहब जी महाराज, धन श्री गुरु नानक देव साहिब जी महाराज, धन श्री गुरु अंगद देव साहिब जी महाराज, धन श्री गुरु अंगद देव साहिब जी महाराज। सब सिख संगत गज के आखो जी सतनाम श्री वाहे गुरु साहिब जी, सतनाम श्री वाहिगुरु साहिब जी। चौपाई केतक दिवस जब रहत बिताए, कुछ दिन हो गए है हजूर महाराज गरीब नवाज जी की हजूरी बिच भाई लहणा जी रह रहे है। हाँ जी, सेवा करही प्रीत बधाए, इस गल नू ध्यान विच रखना। सेवा लोग उंज भी बड़ी बड़ी करते है, पर एक है प्रीत दे नाल करनी जी। अपने हिरदे विच बड़ी प्रीत बधा के प्रेम बधा के भाई लहणा जी सेवा कर रहे है। हाँ जी, ज्वाला परसन गयो जो संगा, जेड़ी संगत ज्वाला जी दे दर्शन करन वास्ते गई सी, जेड़ा संग गया सीगा खडूर साहब तो। हाँ, सो आयो पुन सहत उमंगा, ओ दर्शन मेले करके अस्थान ते हो के वापस लंघ रहे है साध संगत जी। हाँ, लहणा वहर बुलाए बुझेरा, उस संग ने लहणा जी नूं बाहर सद्या करतारपुर साहब तो जी। हाँ जी, देहो दिखाए दरस गुर केरा, ओ तुसी जिन्हें कथा सुनी उन्होंने पता, भाई लहणा जी ने उन्होंने आख्या सी तुसी एक बारी अगे हो आओ वापस आओगे मैं तुहानू गुरु जी दे दर्शन करावांगा। सो ओ सारे आ के कह रहे हैं, कहिंदे लहणा जी सानू भी अपने गुरु जी दे दर्शन कराओ। हाँ, सब को ले निज संग अगारी, हुण समत वेखे उहदी भाई लहणा जी सारे संग नू नाल लै के आवत पा धर्मशाल मझारी, ते धर्मशाला कोल आ गए जी साध संगत जी, धर्मशाला विच आ गए। हुण कमाल दी गल वेख लो, पहला भाई लहणा जी संग दे मुखी बन के अगे लग के देवी दे दर्शन कराउंदे हुंदे सीगे, अज उसे संघ दे मुखी बन के अगे लग के संगत नू धन गुरु नानक साहब जी दे दर्शन कराउण लई लैके आए है जी, धर्मशाला दे विच लै आंदा जी। हाँ, हाथ बंद कै गिरा बखानी, फिर उन्हां नू बाहर बिठाया जी, बिना आग्या तो अंदर नहीं लैके गए जी। सेवक भाव विच बड़ा कुछ सिखण वाला हुंदा संगत जी,
अपनी मर्जी नहीं की, आओ आओ चलिए आप। उन्होंने बाहर बिठाया जी सारिया, फिर आप अंदर गए जी। अंदर जाके धन गुरु नानक साहब जी ने बेनती करन लगे, सुनिए बेनती श्री गुण खानी। हे महाराज सच्चे पातशाह गरीब नवाज, हाँ जी, ग्राम खडूर मनुज बहु आए। गरीब नवाज गुणा दी खान सतगुरु जी, महाराज मेरे पिंड खडूर तो कुछ मनुख आए हैं सच्चे पातशाह, हाँ जी, चाहत तुमरो दर्शन पाए। आप जी दे दर्शन करना चाहते है, हाँ जी, कृपा दृष्ट सो देख गोसाई। महाराज आप कृपा करो, दृष्टि करो, मेहर करो, ते सच्चे पातशाह उन्होंने अंदर मैं सद लिया वा। गुरु साहब ने मेहर की दृष्टि नाल लहणा जी नू देखिया, हाँ जी, बोले संगी लेहो बुलाई। ते महाराज गरीब नवाज कहन लगे, लहणा जी लै आओ अपने संगी जिहड़े तुहाडे नाल आए है। आए सपाए ब्रिंद नर नारी। फिर उन्होंने बाहरों सद के लिया जी, फिर सद के लिया, चेता रखियो अपनी मर्जी करन वाला बंदा नुकसान करा बैठदा जी। हर गल विच गुरु साहब जी की आग्या विच रहना, आग्या पा के ते साध संगत जी फिर उन्होंने अंदर लिया सारिया नू, हाँ जी, ले पहुंचियो धर्मसाल मझारी, करी कामना जे नर जोई, हवै है पूरन पाखी सोई। ते फिर की सी अपने नाल जेडे मनुख ने उन्होंने कहा, कहन लगे भाई हुण जेड़ी जेड़ी कामना हैगी अपने हिरदे च धारण कर लो, मैनू पूरा भरोसा है जदों तुसीं अंदर जाके मेरे सतगुरु जी दे दर्शन करोगे ते सतगुरु तुहाडियां कामनावां पूरियां कर देणगे जी, हाँ जी। सिंघासन बैठे गुणखानी, जदों संगतां अंदर गईयां ते सिंघासन बैठे गुणखानी, महाराज गुणा दी खान सच्चे पातशाह अपने तख्त ते बैठे सन, सज्जे सन, दर्श है कर बंधन मन मानी। संगतां ने धन गुरु नानक देव महाराज सच्चे पातशाह दे दर्शन कीते, दर्शन करके की कीता, दर्शन करके दोवें हथ जोड़ के सिर झुकाया, महाराज गरीब नवाज जी दे सोहणे दर्शन कीते। फल और फूल उपायन तरही, कोई फल लै के आया सी ते कोई फुल लै के आया सी, ओह भी महाराज दे चरणा च भेटा कीता। धन धन गुर बचन उचरही, ते हाथ जोड़ के कहिंदे महाराज तुसी धन हो सच्चे पातशाह, क्यों जी तुसी अंदाजा लाओ भी अंदर सिंघासन ते जदों धन गुरु नानक साहब चौंकड़ा मार के बैठे होणगे ते आईयां संगतां ने महाराज दे दर्शन कीते होणगे, मन नूं शांति तापे पहुंचणी जी उन्हां दे, सारे महाराज जी नूं धन धन कहण लग पे। आप जी भी आखो धन धन श्री गुरु नानक देव साहिब जी, धन धन श्री गुरु नानक देव साहिब जी महाराज, हाँ जी। बेनती भाखें खरे अगारी, हुण आपो अपनियां बेनतियां करन लगियां खडूर साहब दियां संगतां सतगुरु जी नूं, हाँ जी, सफल जन्म होयो इस बारी, ते इउं महसूस होया कि अज साडा जन्म ही सफल हो गया जी, बड़े भाग मेरे प्रभु दर्स पाए, हाँ जी। जेह जेह करी कामना जोई, जिस जिस ने जैसी जैसी कामना रखी मंग रखी, पूरन करत पाए गुर सोई। महाराज धन गुरु नानक साहब ने ओहो ओहो ही मंगा पूरियां कर दित्तियां जी, गल ते काम वाहिगुरु भावना रखो सब मंगा पूरियां होणगियां, हाँ जी। एक निसा बस पुर कर तारा, फिर वह सारी संगत एक रात उत्थे रही जी। खडूर साहब की संगत ने वेख्या महाराज सच्चे पातशाह जी के चरणा च रात रह के किवें कथा कीर्तन सतसंग सोधर आरती गाई जाती है, बाणी सुन के उन्होंने मन में शांति पहुंची, संगतां ने रात प्रशादा छकिया, ते भाई लहणा जी का धन्नवाद कर दियां संगतां, भाई लहणा जी तुहाडा धन्नवाद है, तुसी सानू भी पूरन सतगुरु दे दर्शन करा दित्ते जी, हाँ जी।
ਸਰਬ ਸੰਗ ਨਿਜ ਗ੍ਰਾਮ ਪਧਾਰਾ। ਰਾਤ ਰਹਿ ਕੇ ਦਿਨੇ ਮਹਾਰਾਜ ਜੀ ਦੇ ਚਰਨਾਂ 'ਚ ਨਮਸਕਾਰ ਕਰਕੇ ਉਹ ਸਾਰਾ ਸੰਗ ਸਾਧ ਸੰਗਤ ਜੀ ਆਪਣੇ ਪਿੰਡ ਖਡੂਰ ਸਾਹਿਬ ਨੂੰ ਚਲੇ ਗਿਆ। ਕੁਝ ਪ੍ਰੇਮੀ ਅਤੇ ਸੰਗ ਵਿੱਚ ਐਸੇ ਸਨ ਜਿਨ੍ਹਾਂ ਨੇ ਫੁਰਨਾ ਬਣਾ ਲਿਆ ਵੀ ਅੱਜ ਤੋਂ ਬਾਅਦ ਕਿਤੇ ਹੋਰ ਨਹੀਂ ਜਾਣਾ, ਜਦੋਂ ਆਉਣਾ ਤਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਹੀ ਆਉਣਾ ਹੈ ਜੀ। ਉਹ ਮਹਾਰਾਜ ਜੀ ਦੇ ਚਰਨਾਂ ਦੇ ਭੌਰੇ ਬਣ ਗਏ, ਠੰਡ ਐਸੀ ਵਰਤੀ ਜੀ ਉੱਥੇ। ਹਾਂਜੀ, ਲਹਿਣਾ ਰਹਿਓ ਪ੍ਰੇਮ ਕਰ ਪਾਸਾ। ਸੋ ਸੰਗ ਜਿਹੜਾ ਉਹ ਤਾਂ ਸੰਗਤ ਜੀ ਖਡੂਰ ਸਾਹਿਬ ਵਾਪਸ ਆ ਗਿਆ ਅਤੇ ਭਾਈ ਲਹਿਣਾ ਜੀ ਉਹ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਰਹਿ ਗਏ ਜੀ ਪ੍ਰੇਮ ਨਾਲ। ਹਾਂਜੀ, ਸੇਵਾ ਕਰਹਿ ਜੋ ਹੋਏ ਅਵਾਸਾ। ਘਰ ਵਿੱਚ ਜਿਹੜੀ ਸੇਵਾ ਹੁੰਦੀ ਹੈ ਉਹ ਸੇਵਾ ਕਰਦੇ ਜੀ। ਹੁਣ ਧਿਆਨ ਨਾਲ ਸੁਣਿਓ, ਜਿਵੇਂ ਆਮ ਕੋਈ ਨੌਕਰ ਘਰ ਵਿੱਚ ਰੱਖੀਏ, ਪੈਸੇ ਦਈਏ, ਉਹ ਜਿਹੜੇ ਜਿਹੜੇ ਕੰਮ ਕਰਦਾ ਉਹਦੇ ਤੋਂ ਵੀ ਵੱਧ ਕੰਮ ਸੇਵਾ ਧੰਨ ਗੁਰੂ ਅੰਗਦ ਦੇਵ ਸਾਹਿਬ ਭਾਈ ਲੈਣਾ ਜੀ ਪ੍ਰੇਮ ਵਿੱਚ ਆ ਕੇ ਕਰਦੇ ਹੈ। ਸੰਗਤ ਜੀ ਹੁਣ ਬੇਨਤੀ ਧਿਆਨ ਨਾਲ ਸੁਣਿਓ ਸਾਰੀ ਕਥਾ। ਹਾਂਜੀ, ਜੂਠੇ ਭਾਂਜਨ ਮਾਂਜਨ ਕਰਹੀ। ਸਭ ਤੋਂ ਪਹਿਲੀ ਸੇਵਾ ਜਿਹਨੂੰ ਗੁਰੂ ਘਰ ਵਿੱਚ ਬੜਾ ਸਥਾਨ ਪ੍ਰਾਪਤ ਹੈ, ਜੂਠੇ ਭਾਂਡੇ ਮਾਂਜਣ ਦੀ ਸੇਵਾ ਜੀ। ਭਾਈ ਲਹਿਣਾ ਜੀ ਬੜੇ ਪਿਆਰ ਨਾਲ ਸੰਗਤਾਂ, ਕਿਉਂ ਬਹੁਤ ਆਉਂਦੀਆਂ ਨੇ ਅਤੇ ਸੰਗਤਾਂ ਪ੍ਰਸ਼ਾਦਾ ਛੱਕ ਕੇ ਅਤੇ ਸਾਧ ਸੰਗਤ ਜੀ ਜਿੱਥੇ ਬਰਤਨ ਰੱਖਦੀਆਂ, ਭਾਈ ਲਹਿਣਾ ਜੀ ਬੜੇ ਪਿਆਰ ਨਾਲ ਸੰਗਤ ਦੇ ਜੂਠੇ ਭਾਂਡੇ ਸਾਫ਼ ਕਰਦੇ ਹੈ। ਅਤੇ ਇੱਕ ਗੱਲ ਚੇਤਾ ਰੱਖਿਓ, ਉੱਦਾਂ ਵੀ ਬੜੇ ਬੜੇ ਪਿਆਰ ਵਾਹਿਗੁਰੂ ਬੜੇ ਬੜੇ ਸੇਵਾ ਕਰਦੇ ਆ ਭਾਂਡਿਆਂ ਦੀ, ਪਰ ਜਦੋਂ ਕੋਈ ਗੁਰੂ ਦਾ ਪਿਆਰਾ ਪਿਆਰ ਨਾਲ ਸੰਗਤ ਦੇ ਜੂਠੇ ਭਾਂਡਿਆਂ ਦੀ ਸੇਵਾ ਕਰਦਾ ਨਾ, ਅਤੇ ਜਿਉਂ ਜਿਉਂ ਬਾਹਰ ਦਾ ਭਾਂਡਾ ਸਾਫ਼ ਹੁੰਦਾ ਤਿਉਂ ਤਿਉਂ ਮਨ ਦਾ ਭਾਂਡਾ ਵੀ ਸਾਫ਼ ਹੋਈ ਜਾਂਦਾ ਜੀ। ਇਹ ਵੀ ਸਾਫ਼ ਹੁੰਦਾ ਬਿਲਕੁਲ ਇਹਦਾ ਅਸਰ 'ਚ, ਕਿਉਂ ਭਾਂਡੇ 'ਤੇ ਲੋਕ ਢਾਬਿਆਂ 'ਤੇ ਵੀ ਮਾਂਜਦੇ ਪੈਸੇ ਲੈਂਦੇ ਆ, ਭਾਂਡੇ 'ਤੇ ਲੋਕ ਘਰ ਵੀ ਮਾਂਜਦੇ, ਪਰ ਗੁਰੂ ਘਰ ਵਿੱਚ ਆ ਕੇ ਭਾਂਡੇ ਮਾਂਜਣਾ ਬੜੀ ਵੱਡੀ ਸੇਵਾ ਭਾਈ ਲਹਿਣਾ ਜੀ ਕਰਦੇ। ਅਤੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਲੋਕਡਾਊਨ ਖੁੱਲ੍ਹ ਜੇ, ਆਪਣੇ ਜੀਵਨ ਵਿੱਚ ਨੇਮ ਬਣਾਓ। ਜਿੰਨੀਆਂ ਸੇਵਾਵਾਂ ਸੁਣ ਰਹੇ ਹੋ ਇਹਦੇ 'ਚੋਂ ਕਿਸੇ ਇੱਕ ਸੇਵਾ ਦਾ ਹੀ ਨੇਮ ਬਣਾ ਲਓ। ਹਾਂਜੀ, ਚਰਨ ਪਖਾਰ ਹਰਖ ਉਰ ਧਰਹੀ। ਚਰਨ ਸੇਵ ਚਰਨ ਧੋਂਦੇ ਆ ਸੰਗਤਾਂ ਦੇ, ਸਤਿਗੁਰੂ ਜੀ ਦੇ ਚਰਨਾਂ ਨੂੰ ਧਵਾਉਣ ਦੀ ਸੇਵਾ, ਸੰਗਤ ਦੇ ਚਰਨ ਧਵਾਉਂਦੇ ਆ। ਬਾਹਰੋਂ ਸੰਗਤਾਂ ਆਉਂਦੀਆਂ, ਪੱਕੇ ਰਾਹ ਨਹੀਂ ਸੀ ਹੁੰਦੇ, ਚਰਨਾਂ ਨੂੰ ਧੂੜ ਲੱਗ ਜਾਂਦੀ ਹੈ। ਹਾਂਜੀ, ਬਿੰਜਨ ਲਏ ਹਾਂਕ ਹੀ ਪਾਉਣਾ। ਹੱਥ ਵਿੱਚ ਪੱਖਾ ਲੈ ਕੇ ਅਤੇ ਸੰਗਤਾਂ ਨੂੰ ਪੱਖਾ ਝੱਲਦੇ ਆ ਜੀ ਭਾਈ ਲਹਿਣਾ ਜੀ, ਸਤਿਗੁਰੂ ਜੀ ਨੂੰ ਪੱਖਾ ਝੱਲਦੇ, ਕਹਿਣਾ ਨਹੀਂ ਪੈਂਦਾ ਜੀ। ਹਾਂਜੀ, ਬਢਣੀ ਫੇਰ ਹੈ ਸਗਰੇ ਪਾਉਣਾ। ਫਿਰ ਭਾਈ ਲਹਿਣਾ ਜੀ ਸਾਰੇ ਘਰ ਵਿੱਚ ਆਪ ਝਾੜੂ ਫੇਰਦੇ ਹੈ, ਝਾੜੂ ਫੇਰਨ ਦੀ ਸੇਵਾ ਕਰਦੇ। ਗੁਰੂ ਘਰ ਵਿੱਚ ਇਹਨਾਂ ਸੇਵਾਵਾਂ ਦਾ ਬੜਾ ਵੱਡਾ ਮਹੱਤਵ ਹੈ। ਜਿੰਨਾ ਬੰਦਾ ਇਹਨਾਂ ਸੇਵਾਵਾਂ ਨੂੰ ਛੱਡਦਾ ਜਾਂਦਾ ਹੈ ਉਹਨਾਂ ਸਾਧ ਸੰਗਤ ਦੀ ਮਨ ਦੇ ਰੋਗ ਵੱਧਦੇ ਜਾ ਰਹੇ ਹੈ, ਮਨ ਦੇ ਰੋਗ। ਹਾਂਜੀ, ਸਤਿਗੁਰ ਪਰ ਕੇ ਬਸਤਰ ਪਖਾਰ ਹੈ। ਫਿਰ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਸਤਰ ਵੀ ਧੋਂਦੇ ਹੈ ਜੀ। ਹਾਂਜੀ, ਨਿਸ ਦਿਨ ਸੇਵਾ ਕਰਤ ਗੁਜ਼ਾਰ ਹੈ। ਦਿਨ ਕੀ ਅਤੇ ਰਾਤ ਕੀ, ਦਿਨ ਰਾਤ ਸੇਵਾ ਕਰਦਿਆਂ ਹੀ ਲੰਘ ਜਾਂਦੀ ਜੀ, ਸਫਲੀ ਹੋ ਜਾਂਦੀ ਹੈ। ਭਾਂਡੇ ਮਾਂਜਦੇ ਹੈ, ਚਰਨ ਧਵਾਉਂਦੇ ਸੰਗਤਾਂ ਦੇ, ਮਹਾਰਾਜ ਨੂੰ ਪੱਖਾ ਝੱਲਦੇ, ਸੰਗਤਾਂ ਨੂੰ ਝੱਲਦੇ ਹੈ, ਝਾੜੂ ਫੇਰਦੇ ਹੈ, ਕੱਪੜੇ ਧੋਂਦੇ ਹੈ, ਦਿਨ ਰਾਤ ਸੇਵਾ ਕਰਦਿਆਂ ਕਰਦਿਆਂ ਹੀ ਸਮਾਂ ਸਫਲਾ ਕਰ ਲੈਂਦੇ ਜੀ। ਹਾਂਜੀ, ਮੁੱਖ ਦਿਸ਼ ਦੇਖਤ ਰਹਿ ਸਦਾਈ। ਹੁਣ ਅੱਗੋ ਸੁਣਿਓ, ਇਹ ਸਾਰਾ ਕੁਝ ਕਰਕੇ ਵੀ ਮਹਾਰਾਜ ਦੇ ਮੁੱਖ ਵੱਲ ਵੇਖਦੇ ਰਹਿਣਾ ਜੀ। ਹਾਂਜੀ, ਜਬ ਗੁਣ ਖਾਨੀ ਦੇਹ ਰਜਾਈ। ਕਿਉਂ ਮੁੱਖ ਵੱਲ ਇਸ ਕਰਕੇ ਵੇਖਣਾ, ਮਹਾਰਾਜ ਆਪਣੇ ਮੁੱਖੋਂ ਕੋਈ ਬਚਨ ਕਹਿਣ ਅਤੇ ਮੈਂ ਭੱਜ ਕੇ ਸੇਵਾ ਕਰਾਂ। ਪਿਆਰ ਵਾਲਿਆਂ ਦੀ ਅਵਸਥਾ ਹੁੰਦੀ ਜੇ, ਪਿਆਰ ਵਾਲਿਆਂ ਦੀ, ਔਰ ਇਸ ਅਵਸਥਾ ਦਾ ਆਪਣਾ ਵੱਖਰਾ ਹੀ ਇੱਕ ਆਨੰਦ ਹੈ ਜੀ। ਹਾਂਜੀ,
ਤਤ ਸ਼ਿਨ ਕਰਹਿ ਪ੍ਰੀਤ ਔਰ ਧਾਰੀ। ਲਓ ਜੀ, ਜਿਹੜਾ ਕਾਰਜ ਮਹਾਰਾਜ ਨੇ ਕਹਿਣਾ, ਭਾਈ ਲੈਣਾ ਜੀ ਨੇ ਤਤ ਛਿਨ ਕਰਨਾ ਅਤੇ ਭੱਜ ਕੇ ਕਰਨਾ ਜੀ, ਭੱਜ ਕੇ ਕਰਨਾ। ਹਾਂਜੀ, ਸਰਲ ਹਿਰਦੈ ਥਾ ਮਤਾ ਉਧਾਰੀ, ਮਤਲਬ ਹਿਰਦਾ ਸਰਲ ਸੀ। ਇਸ ਗੱਲ ਦਾ ਧਿਆਨ ਰੱਖਣਾ, ਕੰਮ ਤਾਂ ਬੜੇ ਕਰਦੇ ਆ, ਸੇਵਾ ਤਾਂ ਬੜੀ ਕਰਦੇ, ਹਿਰਦਾ ਨਹੀਂ ਸਰਲ ਰੱਖਦੇ। ਹਿਰਦਾ ਸਰਲ ਨਹੀਂ ਰੱਖਦੇ, ਕਿਸੇ ਨਾਲ ਵੈਰ ਕਰੀ ਜਾਂਦੇ ਆ, ਕਿਸੇ ਨਾਲ ਦੁਐਸ਼ ਕਰੀ ਜਾਂਦੇ ਆ, ਮੈਂ ਉਹਨੂੰ ਇੰਝ ਆਖਣਾ, ਉਹਨੂੰ ਇੰਝ ਆਖਣਾ, ਹਿਰਦਾ ਸਰਲ ਨਹੀਂ ਰੱਖਦੇ। ਹਿਰਦਾ ਬਿਲਕੁਲ ਸਰਲ ਹੈ, ਕੋਈ ਚਤੁਰਾਈ ਦੇ ਨਾਲ ਸੇਵਾ ਨਹੀਂ ਕਰਦੇ ਜੀ, ਪਿਆਰ ਨਾਲ ਸੇਵਾ ਕਰਦੇ ਹੈ। ਹਾਂਜੀ, ਨਿਤਾ ਪ੍ਰਤੀ ਸ਼ਰਧਾ ਮਨ ਭੀਨੋ। ਹੁਣ ਜਿਉਂ ਜਿਉਂ ਦਿਨ ਲੰਘ ਰਹੇ ਹੈ ਨਾ ਸੰਗਤ ਜੀ, ਸਮਾਂ ਲੰਘਦਾ ਜਾ ਰਿਹਾ, ਝਾੜੂ ਫੇਰਦਿਆਂ, ਭਾਂਡੇ ਮਾਂਜਦਿਆਂ, ਕੱਪੜੇ ਧੋਂਦਿਆਂ, ਪੱਖਾ ਝੱਲਦਿਆਂ, ਤਿਉਂ ਤਿਉਂ ਸ਼ਰਧਾ ਹੋਰ ਵੱਧਦੀ ਜਾ ਰਹੀ ਜੀ, ਹੋਰ ਵੱਧਦੀ ਜਾ ਰਹੀ ਹੈ। ਦਾਸ ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਕਰੇ, ਸੰਗਤ ਜੀ ਬੰਦਾ ਆਪੇ ਵੇਖੇ ਵੀ ਇੰਨੇ ਸਾਲ ਹੋ ਗਏ ਮੈਨੂੰ ਲੱਗੇ ਨੂੰ, ਮੇਰੇ 'ਚ ਤਰੱਕੀ ਆਈ ਹੈ ਜਾਂ ਮੈਂ ਹੇਠਾਂ ਗਿਆ, ਪ੍ਰਮੋਸ਼ਨ ਹੋਈ ਹੈ ਜਾਂ ਮੇਰੀ ਡਿਮੋਸ਼ਨ ਹੋਈ ਹੈ। ਦਿਨੋਂ ਦਿਨ ਪਿਆਰ ਵਧੇ, ਦਿਨੋਂ ਦਿਨ ਲੈਣਾ ਜੀ ਦਾ ਪਿਆਰ ਵੱਧ ਰਿਹਾ। ਨਿਜ ਜੀ ਰਚਨ ਸਮਰਪਣ ਕੀਨੋ, ਬਸ ਆਪਣਾ ਹਿਰਦਾ ਨਾ ਜੀ ਜਿਹੜਾ, ਉਹ ਭਾਈ ਲੈਣਾ ਜੀ ਨੇ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਸਮਰਪਣ ਹੀ ਕਰ ਦਿੱਤਾ ਜੀ, ਦੇ ਹੀ ਦਿੱਤਾ ਮਹਾਰਾਜ ਨੂੰ। ਹਾਂਜੀ, ਭਾਈ ਪ੍ਰੀਤ ਨਹਿ ਜਾਏ ਬਖਾਨੀ। ਕਵੀ ਸੰਤੋਖ ਸਿੰਘ ਜੀ ਕਹਿੰਦੇ ਸੰਗਤ ਜੀ, ਲੈਣਾ ਜੀ ਦਾ ਇੰਨਾ ਜ਼ਿਆਦਾ ਪਿਆਰ ਹੋ ਗਿਆ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਜਿਹੜਾ ਬਿਆਨ ਨਹੀਂ ਹੋ ਸਕਦਾ, ਬਿਆਨ ਨਹੀਂ ਹੋ ਸਕਦਾ। ਹਾਂਜੀ, ਕੋ ਉਪਮਾ ਦਿਓ ਕਛ ਨਾ ਸਮਾਨੀ। ਕਹਿਣ ਲੱਗੇ ਮੈਂ ਕਿਹਦੇ ਨਾਲ ਤੁਹਾਨੂੰ ਉਪਮਾ ਦਿਆਂ, ਕਿਹਦੇ ਨਾਲ ਤੁਹਾਨੂੰ ਉਪਮਾ ਦਿਆਂ, ਕੋਈ ਵੀ ਤੁਲਨਾ ਉਪਮਾ ਜਿਹੜੀ ਹੈ ਉਹ ਲੈਣਾ ਜੀ ਦੇ ਪਿਆਰ ਦੀ ਬਰਾਬਰੀ ਨਹੀਂ ਕਰ ਸਕਦੀ ਜੀ, ਸੁਣਿਓ ਧਿਆਨ ਨਾਲ। ਹਾਂਜੀ, ਅਲਪ ਪਤੰਗ ਮ੍ਰਿਗ ਕੀ ਜਾਨੀ। ਹੁਣ ਪਤੰਗ ਨਿੱਕਾ ਜੀ, ਨਿੱਕਾ ਜਿਹਾ ਪਤੰਗਾ ਹੁੰਦਾ ਜੀ, ਉਹਦੀ ਪ੍ਰੀਤ ਦੀਵੇ ਨਾਲ ਹੈ ਜੀ, ਉਹ ਦੀਵੇ ਦੇ ਆਲੇ ਦੁਆਲੇ ਘੁੰਮਦਾ ਜੀ। ਹਾਂਜੀ, ਤਿੰਨ ਤੇ ਤੁਰਨ ਤਾਂ ਪਹਿਚਾਨੀ, ਜਾਂ ਫਿਰ ਮ੍ਰਿਗ ਕੀ ਜਾਨੀ, ਜਾਂ ਤੇ ਛੋਟਾ ਪਤੰਗਾ ਜਾਂ ਫਿਰ ਹਿਰਨ ਹੈ। ਸਾਧ ਸੰਗਤ ਜੀ, ਉਹਦੀ ਪ੍ਰੀਤੀ ਘੰਟੀ ਨਾਲ ਹੁੰਦੀ ਹੈ, ਘੰਟੇ ਹਿਰੜ ਦੀ ਆਵਾਜ਼ ਨਾਲ ਪੈ ਜਾਂਦੀ ਪ੍ਰੀਤੀ, ਮਦਹੋਸ਼ ਹੋ ਜਾਂਦਾ ਹਿਰਨ। ਪਰ ਤਿੰਨ ਤੇ ਤੂਰਨ ਤਾਂ ਪਹਿਚਾਨੀ, ਕਵੀ ਜੀ ਲਿਖਦੇ ਕਹਿੰਦੇ ਪਤੰਗੇ ਦੀ ਵੀ ਪ੍ਰੀਤ ਹੋ ਸਕਦਾ ਥੋੜ੍ਹੀ ਹੋਵੇ, ਹਿਰਨ ਦੀ ਪ੍ਰੀਤ ਵੀ ਘੰਡੇ ਹੇੜੇ ਦੀ ਆਵਾਜ਼ ਨਾਲੋਂ ਥੋੜ੍ਹੀ ਹੋਵੇ, ਪਰ ਗੁਰੂ ਅੰਗਦ ਦੇਵ ਜੀ ਦੀ ਪ੍ਰੀਤੀ ਬਹੁਤ ਜ਼ਿਆਦਾ ਹੋ ਗਈ ਹੈ। ਲੈਣਾ ਜੀ ਦੀ ਪ੍ਰੀਤੀ ਗੁਰੂ ਨਾਨਕ ਸਾਹਿਬ ਨਾਲ ਬਹੁਤ ਜ਼ਿਆਦਾ ਹੋ ਗਈ ਹੈ, ਪਤੰਗੇ ਦੀ ਪ੍ਰੀਤੀ ਦੀਵੇ ਨਾਲ, ਹਿਰਨ ਦੀ ਪ੍ਰੀਤੀ ਘੰਟੀ ਨਾਲ, ਇਹ ਵੀ ਤੁੱਛ ਨੇ ਉਹਨਾਂ ਦੇ ਪਿਆਰ ਅੱਗੇ ਜੀ। ਅਰਦਾਸ ਕਰੋ ਮਹਾਰਾਜ ਸਾਨੂੰ ਐਸਾ ਪਿਆਰ ਬਖਸ਼ੋ। ਹਾਂਜੀ, ਸੀਸ ਦੇਣ ਕੀ ਹੋਏ ਜੇ ਰਜ਼ਾਈ। ਕਹਿੰਦੇ ਜੇ ਮਹਾਰਾਜ ਕਹਿ ਦੇਣ ਨਾ ਲੈਣਿਆ, ਸਿਰ ਵੱਢ ਕੇ ਰੱਖਦੇ ਆਪਣਾ। ਹਾਂਜੀ, ਪਲਕ ਮਾਤਰ ਕਬ ਹੈ ਨਾ ਬਿਲਮਾਈ। ਤੇ ਲੈਣਾ ਜੀ ਦੇ ਅੰਦਰ ਇੰਨਾ ਜ਼ਿਆਦਾ ਪਿਆਰ ਹੋ ਗਿਆ ਹੈ, ਲੈਣਾ ਜੀ ਸਾਧ ਸੰਗਤ ਜੀ ਪਲਕ ਮਾਤਰ ਦੇ ਵਿੱਚ ਆਪਣਾ ਸਿਰ ਵੱਢ ਕੇ ਰੱਖ ਦੇਣਗੇ। ਮਹਾਰਾਜ ਸੱਚੇ ਪਾਤਸ਼ਾਹ ਨਾਲ ਇੰਨਾ ਪਿਆਰ ਹੋ ਗਿਆ ਜੀ ਗੁਰੂ ਅੰਗਦ ਸਾਹਿਬ ਜੀ ਦਾ। ਹਾਂਜੀ, ਏਕ ਦਿਵਸ ਬੇਦੀ ਕੁਲ ਰਾਈ, ਕਿੰਨਾ ਪਿਆਰ ਹੈ ਜੀ। ਤੇ ਇੱਕ ਦਿਨ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ। ਪੌੜੇ ਸਹਿਜਾ ਪਰ ਸੁਖਦਾਈ, ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਆਪਣੇ ਬਿਸਤਰੇ ਦੇ ਉੱਤੇ ਲੰਮੇ ਪਏ ਹੋਏ ਸਨ ਜੀ। ਹਾਂਜੀ, ਮਾਇਆ ਧਾਰ ਆਪਣੋ ਵੇਖਾ, ਮਾਇਆ ਆਪਣਾ ਭੇਖ ਧਾਰਨ ਕਰਕੇ ਆਈ ਜੀ ਮਾਇਆ। ਹਾਂਜੀ, ਕਮਲ ਬਿਲੋਚਨ ਰੂਪ ਵਿਸ਼ੇਖਾ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਨਾ ਮਾਇਆ ਰੂਪ ਧਾਰਨ ਕਰਕੇ ਆਈ ਜੀ। ਹਾਂਜੀ, ਮਣਮੈ ਭੂਖਣ ਝਲਕਤ ਅੰਗਾ, ਇਸਤਰੀ ਦਾ ਰੂਪ ਧਾਰਨ ਕੀਤਾ ਮਾਇਆ ਨੇ ਤੇ ਸਰੀਰ ਤੇ ਹੀਰੇ ਪਹਿਨੇ, ਹੀਰੇ ਜੀ। ਹਾਂਜੀ, ਬਸਤਰ ਕੁਸੰਭੀ ਬਣੇ ਸੋ ਰੰਗਾ, ਲਾਲ ਰੰਗ ਦੇ ਕੱਪੜੇ ਪਾਏ ਆ ਜੀ ਉਹਨੇ।
ਹਾਂਜੀ ਜਾਂਪਤ ਪਦ ਪੰਕਜ ਗੁਰ ਕੇਰੇ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਆਪ ਪਰਮੇਸ਼ਰ ਆਪ ਨਿਰੰਕਾਰ ਆਪ ਕਰਤਾ ਪੁਰਖ ਅਤੇ ਮਾਇਆ ਆ ਕੇ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਘੁੱਟਣ ਲੱਗ ਪਈ ਜੀ ਹਾਂਜੀ ਸੇਵਾ ਕਿੰਨੀ ਭਾਉ ਕਨੇਰੇ ਬੜੇ ਪਿਆਰ ਨਾਲ ਸੇਵਾ ਕਰਨ ਲੱਗ ਪਈ ਜੀ ਮਾਇਆ ਹੁਣ ਦਸਵੇਂ ਪਾਤਸ਼ਾਹ ਦਾ ਬਚਨ ਸੁਣਿਓ ਸ਼੍ਰੀ ਨਾਥਾ ਕੇ ਨਾਥ ਸ਼੍ਰੀ ਨਾਥਾ ਕੇ ਨਾਥ ਮਾਇਆ ਚਰਨ ਧਿਆਵਹੀ ਮਾਇਆ ਚਰਨ ਧਿਆਵਹੀ ਇਹਦਾ ਭਾਵ ਇੱਕ ਤਾਂ ਸ਼੍ਰੀ ਨਾਥਾਂ ਦੇ ਨਾਥ ਕਰਤਾ ਪੁਰਖ ਵਾਹਿਗੁਰੂ ਆਪ ਨੇ ਅਤੇ ਦੂਜਾ ਕਰਤਾ ਪੁਰਖ ਵਾਹਿਗੁਰੂ ਦਾ ਪ੍ਰਤੱਖ ਰੂਪ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਤੇ ਮਾਇਆ ਆ ਕੇ ਮਹਾਰਾਜ ਦੇ ਚਰਨਾਂ ਨੂੰ ਧਿਆਉਂਦੀ ਹੈ ਜਪੋ ਸ਼੍ਰੀ ਨਾਥਾਂ ਕੇ ਨਾਥ ਸ਼੍ਰੀ ਨਾਥਾਂ ਕੇ ਨਾਥ ਮਾਇਆ ਚਰਨ ਧਿਆਵਹੀ ਮਾਇਆ ਚਰਨ ਧਿਆਵਹੀ ਮਾਇਆ ਆ ਕੇ ਰੂਪ ਬਣਾ ਕੇ ਲਾਲ ਕੱਪੜੇ ਪਾ ਕੇ ਗਹਿਣੇ ਪਾ ਕੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਧਿਆ ਰਹੀ ਹੈ ਹਾਂਜੀ ਲਹਿਣੇ ਤਤਸ਼ਨ ਬਿਜਨਾ ਲੀਨੇ ਪਾਉਣ ਕਰਨ ਆਇਓ ਰਸ ਪੀਨੇ ਉਧਰੋਂ ਲਹਿਣਾ ਦੀ ਭਾਵ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹੱਥ ਵਿੱਚ ਪੱਖਾ ਲੈ ਕੇ ਆਏ ਮਹਾਰਾਜ ਨੂੰ ਚੱਲਣ ਵਾਸਤੇ ਹਾਂਜੀ ਪੇਖ ਸਰੂਪ ਕੋ ਮਨ ਬਿਸਮਾਇਓ ਉਹਨਾਂ ਨੇ ਵੇਖਿਆ ਬੜੇ ਹੈਰਾਨ ਹੋਏ ਵੀ ਇਹ ਕੌਣ ਹੈ ਬੀਬੀ ਹਾਂਜੀ ਕਛੂ ਨਾ ਜਾਣਿਓ ਗਇਓ ਲਜਾਇਓ ਤੇ ਸਾਧ ਸੰਗਤ ਜੀ ਕੁਝ ਸਮਝ ਨਾ ਆ ਸਕੀ ਜੀ ਕੁਝ ਸਮਝ ਨਾ ਆਈ ਅਤੇ ਮਨ ਵਿੱਚ ਸ਼ੱਕ ਨਹੀਂ ਕੀਤਾ ਸਾਡੇ ਵਰਗਾ ਹੋਵੇ ਸ਼ੰਕਾ ਵਿੱਚ ਪੈ ਜਾਂਦਾ ਛੇਤੀ ਹਾਂਜੀ ਨਿਕਸ ਗਈ ਕਰ ਸੇਵਾ ਜਬ ਹੀ ਉਹ ਮਾਇਆ ਆ ਕੇ ਚਰਨ ਧਿਆ ਕੇ ਜਦੋਂ ਸਾਧ ਸੰਗਤ ਦੀ ਚਲੇ ਗਈ ਉੱਥੋਂ ਹਾਂਜੀ ਹੱਥ ਜੋੜ ਕੇ ਬੁੱਝਿਓ ਤਬ ਹੀ ਅਤੇ ਭਾਈ ਲਹਿਣਾ ਜੀ ਨੇ ਦੋਵੇਂ ਹੱਥ ਜੋੜ ਲਏ ਅਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਹਾਂਜੀ ਕੋ ਅੰਗਨਾ ਇਹ ਦਿਵਯ ਸਰੂਪਾ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜਾ ਦੇਵਤਿਆਂ ਦੇ ਸਰੂਪ ਵਾਲੀ ਕੌਣ ਇਸਤਰੀ ਸੀ ਸੱਚੇ ਪਾਤਸ਼ਾਹ ਹਾਂਜੀ ਅਲੰਕਾਰ ਬਰ ਬੇਖ ਅਨੂਪਾ ਮਹਾਰਾਜ ਉਹਦੇ ਪਾਏ ਹੋਏ ਹੀਰੇ ਚਮਕ ਰਹੇ ਸਨ ਅਨੂਪਮ ਭੇਖ ਬਣਾਇਆ ਸੀ ਬੜੇ ਗਹਿਣੇ ਪਾਏ ਸਨ ਵਧੀਆ ਹਾਂਜੀ ਪਦ ਪੰਕਜ ਸੇਵੈ ਧਰ ਭਾਊ ਤੇ ਬੜੇ ਪਿਆਰ ਨਾਲ ਆ ਕੇ ਤੁਹਾਡੇ ਚਰਨਾਂ ਦੀ ਸੇਵਾ ਕੀਤੀ ਮਹਾਰਾਜ ਉਹਨੇ ਹਾਂਜੀ ਬੰਦਨ ਕਰ ਗਮਨੈ ਦਿਸ਼ਕਾਊ ਤੇ ਫਿਰ ਨਮਸਕਾਰ ਕਰਕੇ ਚਲੇ ਗਈ ਮਹਾਰਾਜ ਹਾਂਜੀ ਮੈਂ ਇੱਕ ਭਿਖੀ ਔਰ ਨਹਿ ਦੇਖੀ ਮਹਾਰਾਜ ਮੈਂ ਇੱਕੋ ਹੀ ਵੇਖੀ ਹੈ ਦੂਜੀ ਨਹੀਂ ਵੇਖੀ ਮਹਾਰਾਜ ਕੋਈ ਹੋਰ ਨਹੀਂ ਸੀ ਉੱਥੇ ਹਾਂਜੀ ਔਰ ਮੈਂ ਅਚਰਜ ਭਇਓ ਵਿਸ਼ੇਖੀ ਔਰ ਅੱਜ ਤੱਕ ਮੈਂ ਐਸਾ ਵੇਖਿਆ ਵੀ ਕੋਈ ਨਹੀਂ ਐਸਾ ਦੇਵ ਸਰੂਪ ਵੇਖਿਆ ਵੀ ਕੋਈ ਨਹੀਂ ਅਤੇ ਸਾਧ ਸੰਗਤ ਜੀ ਕਹਿਣ ਲੱਗੇ ਮਹਾਰਾਜ ਮੈਂ ਬੜਾ ਹੈਰਾਨ ਹੋਇਆ ਹਾਂਜੀ ਸੁਣ ਕੇ ਸ਼੍ਰੀ ਬੇਦੀ ਕੁਲ ਕੇਤੂ ਅਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਕਹਿਣ ਲੱਗੇ ਹਾਂਜੀ ਬੋਲੇ ਭੇਦ ਬਤਾਵਨ ਹੇਤੂ ਮਹਾਰਾਜ ਗਰੀਬ ਨਵਾਜ ਕਹਿਣ ਲੱਗੇ ਲੈਣਾ ਜੀ ਹੁਣ ਗੱਲ ਧਿਆਨ ਨਾ ਸੁਣਿਓ ਹਾਂਜੀ ਤੁਝ ਪਰ ਸ਼੍ਰੀ ਕਰਤਾ ਕਿਰਪਾਲਾ ਤੁਹਾਡੇ ਤੇ ਰੱਬ ਮਿਹਰਬਾਨ ਹੈ ਪਰਮੇਸ਼ਰ ਦੀ ਕਿਰਪਾ ਤੁਹਾਡੇ ਉੱਤੇ ਹਾਂਜੀ ਤਬ ਹੈ ਬਿਲੋਕਿਓ ਰੂਪ ਵਿਸਾਲਾ ਤਾਂ ਤੁਸੀਂ ਉਹਨੂੰ ਵੇਖਿਆ ਨਹੀਂ ਤੇ ਆਮ ਪੁਰਸ਼ਾਂ ਨੂੰ ਇਹ ਚੀਜ਼ਾਂ ਵੇਖਦੀਆਂ ਨਹੀਂ ਹਨ ਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰੇ ਬਹੁਤ ਕੁਝ ਗੁਪਤ ਵਰਤਦਾ ਹੈ ਪਰ ਜਿਨ੍ਹਾਂ ਦੇ ਜਿਹੜੇ ਸੇਵਾ ਕਰਦੇ ਰਹਿੰਦੇ ਆ ਫਿਰ ਉਹਨਾਂ ਨੂੰ ਸਾਰਾ ਕੁਝ ਵਿਖਣ ਲੱਗ ਪੈਂਦਾ ਜੀ
छेवें पातशाह महाराज आराम करन दे भाई की डरौली विच ते भाई साई दास मेरे गुरु हरगोबिंद साहब जी के चरण घुटन दे ते बीबी रामो जी पखा झलन दे जी ते महाराज के केसां चो जल वहन लग पिया ते बीबी रामो जी बहुत तेजी नाल पखा झलन लग पे भी हो सकता पसीना होवे मुड़का होवे ते साई दास कहन लगे रामो ये मुड़का नहीं हैगा पुछया फिर साई दास कहन लगे रामो सानू वेखदा गुरु हरगोबिंद साहब इत्थे लम्मे पए है लम्मे नहीं पए एक सिख का बेड़ा फस गया समुंदर विच जा के उहदा बेड़ा कढ रहे है बेड़ा पार करन दे ते जल जिहड़ा है समुंदर दा है ते जदों साध संगत महाराज गरीब नवाज बेड़ा तार के ते जदों सावधान होए ना ते बीबी रामो जी ने दस्या महाराज अज बेड़ा तार रहे सी महाराज कहिंदे तुहानू किवें पता कहिंदे साईं दास ने दस्या ते गुरु हरगोबिंद साहब दा बोल सतगुरु कहन लगे साईं दास तुसी सेवा बड़ी करदे हो ना सेवा कर करके तुहानू सारियां गल्लां आपे पता लगन लग पईआं ने बरकतां आउण लग पैंदियां बरकत आई महाराज कहिंदे होर ते नहीं कोई ये चीज़ वेख सकदा तुसी वेख लई है क्योंकि तुहाडे ते रब मेहरबान है। हाँ जी और किसू को नदर ना आवे होर कोई नहीं ये चीज़ नू वेख सकदा ਤਾਂ ਕੋ ਪਾਰ ਨਾ ਪਾਇਓ ਜਾਵੇ ਤੇ ਇਹਦਾ ਕੋਈ ਪਾਰਾ ਵਾਰ ਨਹੀਂ ਹੈਗਾ ਮਹਾਰਾਜ ਕਹਿੰਦੇ ਇਹਨਾਂ ਗੱਲਾਂ ਦਾ। ਹਾਂਜੀ ਮਾਇਆ ਰੂਪ ਜਗਤ ਨਰ ਜੋ ਸਭ ਭਰਮਾਏ ਬਚਿਓ ਨਾ ਕੋ ਮਹਾਰਾਜ ਕਹਿੰਦੇ ਲੈਣਾ ਜੀ ਫਿਰ ਸੁਣੋ ਜਿਸ ਮਾਇਆ ਨੇ ਸਾਰਾ ਜਗਤ ਹੀ ਭਰਮਾਇਆ ਜਿਸ ਮਾਇਆ ਤੋਂ ਸਾਰਾ ਜਗਤ ਜਿਸ ਮਾਇਆ 'ਚ ਫਸਿਆ ਪਿਆ ਕੋਈ ਬਚ ਨਹੀਂ ਸਕਿਆ। ਹਾਂਜੀ ਦੋਹਰਾ ਸੋ ਆਵਤ ਇਸ ਹੇਤ ਤੇ ਦਵਾਦਸ਼ ਕੋਸਨ ਦੂਰ ਮਹਾਰਾਜ ਕਹਿੰਦੇ ਉਹ ਸਾਡੇ ਤੋਂ ਬਾਰਾਂ ਕੋ ਦੂਰ ਰਹਿੰਦੀ ਹੈ ਇਹ ਮਾਇਆ ਬਾਰਾਂ ਕੋ ਦੂਰੋਂ ਆਉਂਦੀ ਹੈ ਤੇ ਕਦੇ ਕਦੇ ਸੇਵਾ ਕਰਨ ਆ ਜਾਂਦੀ ਹੈ। ਹਾਂਜੀ ਰਹਿਤ ਹਮਾਰੇ ਪਾਸ ਤੇ ਛਲ ਬਲ ਹੋਏ ਨਾ ਹਜ਼ੂਰ ਸਾਡੇ ਕੋਲ ਆਉਂਦੀ ਹੈ ਪਰ ਉਹਦਾ ਕੋਈ ਵੀ ਛਲ ਵੱਲ ਨਹੀਂ ਚੱਲ ਪਾਉਂਦਾ ਜੀ। ਗੁਰਮੁਖੋ ਜਦੋਂ ਬੰਦਾ ਬੰਦਗੀ ਕਰਦਾ ਉਦੋਂ ਵੀ ਆਉਣ ਲੱਗ ਪੈਂਦੀ ਹੈ ਮਾਇਆ ਕਈ ਤਰ੍ਹਾਂ ਦੇ ਭੇਖ ਬਣਾ ਕੇ ਆਉਂਦੀ ਹੈ ਪਰ ਭਗਤ ਨੱਕ ਕੱਟ ਦਿੰਦੇ ਹੈ ਨੱਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੈ ਡਾਰੀ ਰੇ ਨੱਕ ਵੱਢ ਦਿੰਦੇ ਹੈ ਕੰਨ ਵੱਢ ਦਿੰਦੇ ਹੈ ਐਂ ਰੁੰਡ ਮੁੰਡ ਕਰ ਦਿੰਦੇ ਹੈ ਇਹਨੂੰ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਲੈਣਾ ਜੀ ਇਹ ਮਾਇਆ ਸਾਡੇ ਤੇ ਨਹੀਂ ਅਸਰ ਕਰ ਸਕਦੀ ਕਹਿਣ ਲੱਗੇ। ਹਾਂਜੀ ਚਾਉ ਪਈ ਰਹਿਓ ਚਾਹਤ ਹੈ ਨਿਕਟ ਕੁਚਾਲੀ ਪਾਏ ਜਾਹੇ ਨਰ ਹੋਤ ਕੁਡਾਲੀ ਮਹਾਰਾਜ ਕਹਿਣ ਲੱਗੇ ਜਿਸ ਨੂੰ ਜਿਸ ਉੱਤੇ ਇਹ ਆ ਜਾਂਦੀ ਹੈ ਨਾ ਮਾਇਆ ਇਹ ਉਹਨੂੰ ਫਿਰ ਭੈੜੀ ਬੁੱਧੀ ਵਿੱਚ ਗਲਤਾਨ ਕਰ ਦਿੰਦੀ ਹੈ ਉਹ ਬੰਦਾ ਭੈੜੀ ਚਾਲ ਵਾਲਾ ਹੋ ਜਾਂਦਾ ਜਿਹਦੇ 'ਤੇ ਮਾਇਆ ਆਪਣਾ ਪ੍ਰਭਾਵ ਪਾ ਦਿੰਦੀ ਅਤੇ ਬੜੀ ਵੱਡੀ ਵੱਡੀ ਛਲੀ 'ਚ ਮਹਾਰਾਜ ਬਾਣੀ 'ਚ ਕਹਿੰਦੇ ਸੱਪਣੀ ਸਰਪਣੀ ਅਤੇ ਉੱਪਰ ਨਹੀਂ ਬਲੀਆ ਜਿਨ ਬ੍ਰਹਮਾ ਬਿਸਨ ਮਹਾਂ ਦੇ ਉਹ ਛਲੀਆ ਇਹ ਇਹ ਛਲ ਲਏ ਨੇ ਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲੈਣਾ ਜੀ ਸਾਡੇ 'ਤੇ ਇਹਦਾ ਕੋਈ ਪ੍ਰਭਾਵ ਨਹੀਂ ਹੈਗਾ ਮਹਾਰਾਜ ਕਹਿੰਦੇ। ਹਾਂਜੀ ਜਾਂ ਤੇ ਸੇਵ ਕਰਤ ਸੋ ਆਈ ਹੁਣ ਹੁਣ ਇਹ ਸਾਡੀ ਮਹਾਰਾਜ ਕਹਿੰਦੇ ਗੁਲਾਮ ਬਣੀ ਹੋਈ ਹੈ ਆਮ ਲੋਕਾਂ ਦੀ ਮਾਲਕ 'ਚ ਅਤੇ ਰੱਬ ਦੇ ਭਗਤਾਂ ਦੀ ਗੁਲਾਮ 'ਚ ਮਹਾਰਾਜ ਕਹਿੰਦੇ ਲੈਣਾ ਜੀ ਇਹ ਗੁਲਾਮ ਹੈ ਅਤੇ ਸੇਵਾ ਕਰਨ ਵਾਸਤੇ ਆਈ ਹੈ ਇਸ ਥਿਰ ਹੋਣ ਸਮੀਪ ਸਦਾਈ ਅਤੇ ਇਹ ਚਾਹੁੰਦੀ ਹੈ ਵੀ ਮੈਂ ਨੇੜੇ ਲੱਗਾਂ ਇਹ ਸਾਡੇ ਨੇੜੇ ਲੱਗਣਾ ਚਾਹੁੰਦੀ ਆ ਕੇ ਪੁੱਛਦੀ ਹੈ ਵੀ ਕੋਈ ਕੰਮ ਦੱਸੋ ਮੈਨੂੰ ਹੁਕਮ ਕਰੋ। ਹਾਂਜੀ ਦੁਤੀਏ ਸਰੂਪ ਧਰੇ ਹਮ ਜਬ ਹੀ ਮਹਾਰਾਜ ਕਹਿਣ ਲੱਗੇ ਲੈਣਾ ਜੀ ਜਦੋਂ ਅਸੀਂ ਦੂਸਰਾ ਸਰੂਪ ਧਾਰਨ ਕਰਾਂਗੇ ਨਾ
ਹਾਂਜੀ ਖਸ਼ਟ ਕੋਸ ਪਰ ਥਿਤ ਹੋਇ ਤਬ ਹੀ ਫਿਰ ਇਹ 6 ਕੋਹ ਦੀ ਦੂਰੀ 'ਤੇ ਰਹੇਗੀ ਮਹਾਰਾਜ ਕਹਿੰਦੇ 6 ਕੋਹ ਦੀ ਦੂਰੀ 'ਤੇ ਰੱਖਾਂਗੇ ਭਾਵ ਮਾਇਆ ਕੋਲੋਂ ਬਹੁਤੀ ਸੇਵਾ ਨਹੀਂ ਲੈਣੀ ਉਦੋਂ ਹਾਂਜੀ ਤ੍ਰਿਤੀਏ ਤਨ ਦਰ ਪਰ ਚਲ ਆਵੇ ਹੈ ਅਤੇ ਜਦੋਂ ਅਸੀਂ ਤੀਸਰਾ ਸਰੂਪ ਧਾਰਨ ਕਰਨਾ ਫਿਰ ਇਹਨੇ ਸਾਡੇ ਦਰਵਾਜ਼ੇ ਤੱਕ ਆ ਜਾਣਾ ਮਹਾਰਾਜ ਕਹਿਣ ਲੱਗੇ ਹਾਂਜੀ ਸੇਵ ਕਰ ਹੈ ਸਭ ਭਾਂਤ ਰਿਝਾਵੈ ਸੇਵਾ ਕਰਿਆ ਕਰੇਗੀ ਮਹਾਰਾਜ ਕਹਿਣ ਲੱਗੇ ਬੜੀਆਂ ਬੜੇ ਤਰੀਕਿਆਂ ਨਾਲ ਆ ਕੇ ਸੇਵਾ ਕਰਿਆ ਕਰੇਗੀ ਧਰੈ ਚਤੁਰਥੀ ਜਬ ਹਮ ਦੇਹੀ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਲਹਿਣਾ ਜੀ ਨੂੰ ਦੱਸ ਰਹੇ ਕੁਝ ਗੱਲਾਂ ਨੇ ਜਿਹੜੀਆਂ ਖਾਸ ਬੰਦਿਆਂ ਨੂੰ ਦੱਸੀਆਂ ਜਾ ਸਕਦੀਆਂ ਜੀ ਮਹਾਰਾਜ ਕਹਿੰਦੇ ਜਦੋਂ ਅਸੀਂ ਚੌਥਾ ਸਰੂਪ ਧਾਰਨ ਕਰਨਾ ਹਾਂਜੀ ਚਾਹੋ ਦਰ ਪ੍ਰਵੇਸ਼ ਆਵੇ ਇਹੀ ਫਿਰ ਅਸੀਂ ਚਾਰੇ ਦਰਵਾਜ਼ੇ ਖੋਲ੍ਹ ਦੇਣੇ ਇਹਦੇ ਵਾਸਤੇ ਇਹਨੇ ਚਾਰੇ ਦਰਵਾਜ਼ਿਆਂ ਰਾਹੀਂ ਅੰਦਰ ਆ ਜਾਣਾ ਹਾਂਜੀ ਇਸ ਪ੍ਰਕਾਰ ਸਭ ਭੇਦ ਬਤਾਵਾ ਫਿਰ ਇਹ ਕੰਮ ਸਵਾਰਿਆ ਕਰੇਗੀ ਵਿਗਾੜਿਆ ਨਹੀਂ ਕਰੇਗੀ ਕਹਿਣ ਲੱਗੇ ਤੇ ਸਾਧ ਸੰਗਤ ਅੱਜ ਚਾਰੇ ਦਰ ਖੁੱਲ੍ਹੇ 'ਚ ਗੁਰੂ ਰਾਮਦਾਸ ਜੀ ਦੇ ਜਿਹੜੇ ਵਰਲਡ ਵਾਈਡ ਧਾਰਮਿਕ ਅਸਥਾਨ ਨੇ ਉਹ ਇਸ ਸਮੇਂ ਬੰਦ ਹੋ ਚੁੱਕੇ ਹੈ ਜਿਹੜੇ ਵਰਲਡ ਵਾਈਡ ਨੇ ਵਰਲਡ ਵਾਈਡ ਧਾਰਮਿਕ ਅਸਥਾਨ ਇਸ ਸਮੇਂ ਬੰਦ ਹੋ ਚੁੱਕੇ ਨੇ ਲਗਭਗ ਪਰ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਦਰ ਖੁੱਲ੍ਹਿਆ ਹੋਇਆ ਹੈ ਔਰ ਉੱਥੇ ਅੱਜ ਵੀ ਲੰਗਰ ਪੱਕ ਰਿਹਾ ਸੰਗਤ ਛੱਕ ਰਹੀ ਹੈ ਅਤੇ ਨਿਰਾ ਉੱਥੇ ਨਹੀਂ ਛੱਕ ਰਹੀ ਉੱਥੋਂ ਕਈ ਲੋਕਾਂ ਦੇ ਘਰਾਂ ਵਿੱਚ ਲੰਗਰ ਜਾ ਰਿਹਾ ਹੈ ਜੀ ਮਹਾਰਾਜ ਨੇ ਚਰਨੀ ਜੋ ਲਾਇਆ ਜੀ ਫਿਰ ਗੁਰੂ ਰਾਮਦਾਸ ਜੀ ਨੇ ਅਤੇ ਦਿਨ ਰਾਤ ਜਦੋਂ ਸਮਾਂ ਖੁੱਲ੍ਹਦਾ ਤੁਸੀਂ ਵੇਖੋ ਐਂ ਨਮਸਕਾਰ ਕਰਨ ਵਾਲਿਆਂ ਦੀਆਂ ਲਾਈਨਾਂ ਨਹੀਂ ਟੁੱਟਦੀਆਂ ਜੀ ਸੋ ਮਹਾਰਾਜ ਕਹਿੰਦੇ ਲੈਣਾ ਜੀ ਜਦੋਂ ਚੌਥਾ ਰੂਪ ਆਏਗਾ ਅਸੀਂ ਇਹਨੂੰ ਨੇੜੇ ਲਾ ਲੈਣਾ ਚਰਨੀ ਲਾ ਲੈਣਾ ਹਾਂਜੀ ਇਸ ਪ੍ਰਕਾਰ ਸਭ ਭੇਦ ਬਤਾਵਾ ਇਹ ਸਾਰਾ ਭੇਦ ਆਉਣ ਵਾਲੇ ਸਮੇਂ ਦਾ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਖੁਸ਼ ਹੋ ਕੇ ਪਹਿਲਾਂ ਹੀ ਦੱਸ ਦਿੱਤਾ ਜੀ ਸੁਣ ਲਹਿਣਾ ਹਿਰਦੇ ਹਰ ਖਾਵਾ ਹੁਣ ਆਪਣੇ ਗੁਰੂ ਸਾਹਿਬ ਦੀ ਗੱਲ ਹੈ ਸਿੱਖ ਤੇ ਸੁਣ ਕੇ ਖੁਸ਼ ਹੋਏਗਾ ਜੀ ਭਾਈ ਲਹਿਣਾ ਜੀ ਭਾਵ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੁਣ ਕੇ ਬੜੇ ਖੁਸ਼ ਹੋਏ ਜੀ ਭਰਿਓ ਪ੍ਰੇਮ ਉਰ ਸੇਵਾ ਕਰਹੀ ਤੇ ਲਓ ਫਿਰ ਪਿਆਰ ਹੋਰ ਵੱਧ ਗਿਆ ਜੀ ਅੱਗੇ ਵੀ ਪਿਆਰ ਨਾਲ ਝਾੜੂ ਮਾਰਦੇ ਆ ਭਾਂਡੇ ਮਾਂਜਦੇ ਆ ਕਈ ਕੁਝ ਕਰਦੇ ਆ ਹੁਣ ਹਿਰਦਾ ਹੋਰ ਪਿਆਰ ਨਾਲ ਭਰ ਗਿਆ ਤੇ ਭਾਈ ਲਹਿਣਾ ਜੀ ਹੋਰ ਸੇਵਾ ਕਰਨ ਲੱਗ ਪਏ ਜੀ ਹਾਂਜੀ ਨਹੀਂ ਅਹੰਤਾ ਰੰਚਕ ਧਰਹੀ ਤੇ ਕਰਦਿਆਂ ਕਰਦਿਆਂ ਅਵਸਥਾ ਕੀ ਬਣ ਗਈ ਸਰੀਰ ਦੀ ਹਮਤਾ ਦਾ ਵੀ ਅਭਾਵ ਹੋ ਗਿਆ ਹਉਮੈ ਵੱਖੋ ਵੱਖਰੇ ਤਰੀਕਿਆਂ ਦੀ ਹੈ ਸਾਧ ਸੰਗਤ ਦੀ ਪਹਿਲਾਂ ਮਾਇਆ ਦੀ ਹੈ ਮੇਰੇ ਕੋਲ ਇੰਨੀ ਮਾਇਆ ਹੈ ਮੇਰਾ ਘਰ ਹੈ ਮੇਰਾ ਬਾਹਰ ਹੈ ਮੇਰੀ ਪਦਵੀ ਹੈ ਮੇਰੀ ਕੋਠੀ ਹੈ ਫਿਰ ਸਾਧ ਸੰਗਤ ਜੀ ਚਲੋ ਇਹਨਾਂ ਚੀਜ਼ਾਂ ਨੂੰ ਬੰਦਾ ਦੂਰ ਕਰਦਾ ਦਾਨ ਪੁੰਨ ਕਰਨ ਲੱਗ ਪੈਂਦਾ ਫਿਰ ਸਰੀਰ ਦੀ ਹੋ ਜਾਂਦੀ ਹਉਮੈ ਅਤੇ ਸਰੀਰ ਦੀ ਹਉਮੈ ਜਿਹੜੀ ਹੈ ਇਹ ਵੀ ਇੰਨੀ ਚਲੋ ਖਤਰਨਾਕ ਨਹੀਂ ਹੈ ਬੰਦੇ ਨੂੰ ਆਪਣੇ ਗਿਆਨ ਦੀ ਵੀ ਹਉਮੈ ਹੋ ਜਾਂਦੀ ਅਤੇ ਕਰਦਿਆਂ ਕਰਦਿਆਂ ਸਾਰਾ ਹੌਲੀ ਹੌਲੀ ਘਮੰਡ ਬੰਦੇ ਦੇ ਮਨ 'ਚੋਂ ਨਿਕਲਦਾ ਅਤੇ ਭਾਈ ਲਹਿਣਾ ਜੀ ਦੇ ਅੰਦਰ ਰੰਚਕ ਮਾਤਰ ਵੀ ਨਹੀਂ ਰਿਹਾ ਜੀ ਹਾਂਜੀ ਇਸ ਬਿਦ ਦਿਵਸ ਬਤੀਤੇ ਕੀਤੇ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਕਈ ਦਿਨ ਬਤੀਤ ਹੋ ਗਏ ਕਰਹਿ ਸਦਨ ਹੋਇ ਕਾਰਜ ਤੇਤੇ ਸਾਧ ਸੰਗਤ ਕਈ ਦਿਨ ਬਤੀਤ ਹੋ ਗਏ ਮਹਾਰਾਜ ਗੁਰੂ ਅੰਗਦ ਦੇਵ ਸਾਹਿਬ ਸੇਵਕ ਬਣ ਕੇ ਘਰ ਦੇ ਕੰਮ ਕਰਦੇ ਹੈ ਏਕ ਸਮੇਂ ਧਰਮਸ਼ਾਲਾ ਮਾਹੀ ਇੱਕ ਦਿਨ ਧਰਮਸ਼ਾਲਾ ਦੇ ਵਿੱਚ ਰੁਚਿਰ ਪ੍ਰਿਅੰਕ ਡਸਾਵਾ ਤਾਹੀ ਬੜਾ ਸੋਹਣਾ ਪਲੰਘਾ ਡੱਠਿਆ ਹੋਇਆ ਜੀ ਹਾਂਜੀ ਤੇਹ ਪਰ ਪੌੜੇ ਹੁਤੇ ਗੁਸਾਈ ਉਸ ਪਲੰਘੇ ਦੇ ਉੱਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਰਾਮ ਕਰਨ ਦੇ ਹੈ ਮਹਾਰਾਜ ਨੇ ਪਹਿਲਾਂ ਪਲੰਘਾ ਡਵਾਇਆ ਫਿਰ ਆਰਾਮ ਕਰ ਰਹੇ ਹੈ ਹਾਂਜੀ ਲਹਿਣਾ ਸੀਤਲ ਪਾਉਣ ਚੁਲਾਈ ਤੇ ਭਾਈ ਲਹਿਣਾ ਜੀ ਲਾਗੇ ਸੁੱਤੇ ਨਹੀਂ ਹੈ ਉਹ ਮਹਾਰਾਜ ਨੂੰ ਪੱਖਾ ਚੱਲਣ ਦੇ ਹੈ ਸੱਚੇ ਪਾਤਸ਼ਾਹ ਜੀ ਨੂੰ ਹਾਂਜੀ ਹਾਲਤ ਹੁਤੇ ਪਦ ਪੰਕਜ ਦੋ ਤੇ ਭਾਈ ਲਹਿਣਾ ਜੀ ਕੀ ਵੇਖਣ ਦੇ ਹੈ
ਭਾਈ ਲੈਣਾ ਜੀ ਵੇਖਣ ਦੇ ਵੀ ਮਹਾਰਾਜ ਦੇ ਚਰਨ ਹਿੱਲ ਰਹੇ ਹੈ, ਹਿੱਲ ਰਹੇ ਹੈ। ਹਾਂਜੀ, ਜਿਨਕੇ ਆਹ ਸਮੀਪ ਨਾ ਕਉ, ਪਰ ਲਾਗੇ ਕੋਈ ਵੀ ਨਹੀਂ ਹੈ। ਇੱਕ ਬੰਦਾ ਆਪ ਚਰਨ ਹਿਲਾਉਂਦਾ, ਇੱਕ ਚਰਨ ਇਸ ਤਰ੍ਹਾਂ ਮਹਾਰਾਜ ਦੇ ਹਿੱਲ ਰਹੇ ਜਿਵੇਂ ਕੋਈ ਘੁੱਟ ਰਿਹਾ ਹੋਵੇ ਜੀ, ਚਰਨ ਘੁੱਟ ਰਿਹਾ ਹੋਵੇ, ਮੁੱਠੀ ਚਾਪੀ ਕਰ ਰਿਹਾ ਹੋਵੇ। ਅਤੇ ਲੈਣਾ ਜੀ ਵੇਖਦੇ ਵੀ ਨੇੜੇ ਤਾਂ ਕੋਈ ਵੀ ਨਹੀਂ ਹੈਗਾ। ਹਾਂਜੀ, ਇਹ ਬਿਲੋਕ ਲਹਿਣਾ ਬਿਸਮਾਨਿਓ, ਇਹ ਵੇਖ ਕੇ ਲੈਣਾ ਜੀ ਹੈਰਾਨ ਹੋਏ। ਹਾਂਜੀ, ਦੁਆ ਕਰ ਜੋਰੇ ਬਚਨ ਬਖਾਨਿਓ, ਤੇ ਦੋਵੇਂ ਹੱਥ ਜੋੜ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗੇ। ਹਾਂਜੀ, ਕਿਹ ਕਾਰਨ ਪਦ ਪੰਕਜ ਦੋਈ, ਮਹਾਰਾਜ ਸੱਚੇ ਪਾਤਸ਼ਾਹ ਕੀ ਕਾਰਨ ਹੈ ਜਿਹੜੇ ਆਪ ਜੀ ਦੇ ਦੋਵੇਂ ਚਰਨ ਹਨ ਚੰਚਲ ਹੋਤ ਆਪ ਤੇ ਸੋਈ, ਆਪੇ ਹੀ ਹਿੱਲ ਰਹੇ ਹੈ, ਇੰਜ ਲੱਗਦਾ ਜਿਵੇਂ ਕੋਈ ਮੁੱਠੀ ਚਾਪੀ ਕਰ ਰਿਹਾ ਹੋਵੇ। ਹਾਂਜੀ, ਕੋਈ ਨਾ ਪਿਖੀਅਤ ਨਿਜੈ ਜਿਨੈ ਸਮੀਪਾ, ਪਰ ਨੇੜੇ ਤੇ ਕੋਈ ਵੀ ਨਹੀਂ ਹੈਗਾ ਮਹਾਰਾਜ ਕਹਿੰਦੇ। ਹਾਂਜੀ, ਸੁਣ ਬੋਲੇ ਬੇਦੀ ਕੁਲ ਦੀਪਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਅੱਗੋਂ ਫਿਰ ਕਹਿਣ ਲੱਗੇ, ਤੂੰ ਹੈ ਮੇਰੋ ਪਰਮ ਪਿਆਰੋ। ਵੇਖੋ ਮਹਾਰਾਜ ਕਹਿੰਦੇ ਲੈਣਿਆ ਤੂੰ ਸਾਡਾ ਪਰਮ ਪਿਆਰਾ, ਪਰਮ ਪਿਆਰਾ। ਹਾਂਜੀ, ਜਾਂ ਤੇ ਸਭ ਹੀ ਭੇਦ ਉਚਾਰੋ, ਇਸ ਕਰਕੇ ਤੈਨੂੰ ਸਾਰਾ ਭੇਦ ਦੱਸ ਦਿੰਦੇ। ਹਾਂ, ਅਮਰ ਬ੍ਰਿੰਦ ਸ਼ਵੈ ਸ਼ਵੈ ਜੁਗ ਪਾਈ, ਜਿਹੜੇ ਦੇਵਤੇ ਹੈ ਨਾ ਦੇਵਤੇ, ਉਹ ਮਹਾਰਾਜ ਕਹਿੰਦੇ ਚਰਨਾਂ ਨੂੰ ਛੂਹ ਛੂਹ ਕੇ ਅਤੇ ਸੇਵਾ ਕਰ ਕਰਕੇ ਜਾ ਰਹੇ ਹੈ। ਹਾਂਜੀ, ਬੰਦਨ ਕਰ ਕਰ ਸਦਨ ਸਿਧਾਈ, ਮੱਥਾ ਟੇਕ ਟੇਕ ਕੇ ਇਸ ਸਮੇਂ ਦੇਵਤੇ ਜਾ ਰਹੇ ਹੈ ਸਾਰੇ। ਹਾਂਜੀ, ਆਵੇ ਹੈ ਮਿਲ ਕਰ ਕਬ ਕਬ ਸਾਰੇ, ਮਹਾਰਾਜ ਕਹਿੰਦੇ ਲੈਣੇ ਸਾਰਿਆਂ ਨੂੰ ਗੱਲਾਂ ਨਹੀਂ ਦੱਸੀ ਦੀਆਂ, ਪਰ ਤੈਨੂੰ ਦੱਸ ਦਿੰਦੇ ਹਾਂ, ਦੇਵਤੇ ਕਦੀ ਕਦੀ ਆਉਂਦੇ ਆ ਸਾਰੇ ਇਕੱਠੇ ਹੋ ਕੇ। ਹਾਂਜੀ, ਗੁਪਤ ਰੂਪ ਨਰ ਨਾਹੇ ਨਿਹਾਰੇ, ਗੁਪਤ ਰੂਪ 'ਚ ਆਉਂਦੇ ਆ ਅਤੇ ਉਹਨਾਂ ਨੂੰ ਕੋਈ ਵੀ ਨਹੀਂ ਵੇਖ ਸਕਦਾ, ਮਹਾਰਾਜ ਕਹਿੰਦੇ ਕੋਈ ਵੀ ਨਹੀਂ ਵੇਖ ਸਕਦਾ। ਹਾਂਜੀ, ਸੁਣ ਕਹਿ ਸਤ ਸਤ ਪ੍ਰਭ ਸੋਉ, ਅਤੇ ਸੁਣ ਕੇ ਭਾਈ ਲੈਣਾ ਜੀ ਮਹਾਰਾਜ ਨੂੰ ਕਹਿੰਦੇ ਮਹਾਰਾਜ ਸੱਤ ਬਚਨ, ਸੱਤ ਬਚਨ। ਹਾਂਜੀ, ਬੰਦਤ ਭਾ ਪਦ ਪੰਕਜ ਦੋ, ਤੇ ਮਨ ਚ ਵਿਚਾਰ ਕੀਤੇ ਮੇਰੇ ਗੁਰੂ ਸਾਹਿਬ ਨੂੰ ਦੇਵਤੇ ਵੀ ਆ ਕੇ ਮੱਥਾ ਟੇਕਣ ਦੇ ਹੈ, ਇਹ ਗੱਲ ਸੋਚ ਕੇ ਉਸੇ ਵੇਲੇ ਭਾਈ ਲੈਣਾ ਜੀ ਨੇ ਵੀ ਮੱਥਾ ਟੇਕਿਆ, ਤੇ ਆਪਾਂ ਵੀ ਟੇਕੀਏ ਹੱਥ ਜੋੜ ਕੇ ਸਿਰ ਝੁਕਾ ਕੇ ਕਹੋ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਮੇਰੇ ਸਤਿਗੁਰੂ ਨੂੰ ਤਾਂ ਦੇਵਤੇ ਵੀ ਆ ਕੇ ਮੱਥਾ ਟੇਕਣ ਦੇ, ਤੇ ਮੈਂ ਕਿਉਂ ਨਾ ਟੇਕਾਂ। ਤੇ ਸੱਤ ਬਚਨ ਕੀਤਾ, ਤੇ ਸਿੱਖ ਸੱਤ ਬਚਨ ਹੀ ਕਰੇ ਤੇ ਚੰਗੀ ਗੱਲ, ਜੇ ਅੱਜ ਸੱਤ ਬਚਨ ਹੀ ਨਹੀਂ ਹੁੰਦਾ ਜੀ। ਹਾਂਜੀ, ਪਰਮ ਪ੍ਰੇਮ ਜਾਗਿਓ ਮਨ ਮਾਹੀ, ਮਨ ਵਿੱਚ ਬੜਾ ਪਿਆਰ ਜਾਗ ਗਿਆ ਜੀ, ਵੇਖ ਲਓ ਪਿਆਰ ਵਧੀ ਜਾਂਦੇ ਆ, ਹਰ ਗੱਲ ਵੇਖਦੇ ਆ ਪਿਆਰ ਵੱਧ ਜਾਂਦਾ ਜੀ। ਹਾਂਜੀ, ਰੰਗਿਓ ਰੰਗ ਭਗਤ ਮਨ ਮਾਹੀ, ਮਨ ਐ ਭਗਤੀ ਦੇ ਰੰਗ ਵਿੱਚ ਲੈਣਾ ਜੀ ਦਾ ਰੰਗਿਆ ਗਿਆ, ਇੱਕ ਮਨ ਹੋਵੇ ਪੜ੍ਹ ਹੈ ਗੁਰਬਾਣੀ, ਇੱਕ ਮਨ ਹੋ ਕੇ ਭਾਈ ਲੈਣਾ ਜੀ ਫਿਰ ਬਾਣੀ ਪੜ੍ਹਦੇ ਆ ਬਾਣੀ। ਹਾਂਜੀ, ਸੁਣ ਹੈ ਗੁਣ ਹੈ ਕੀਰਤ ਚਿਤਮਾਨੀ, ਸੁਣਦੇ ਵੀ ਹੈ ਮਹਾਰਾਜ ਦੇ ਗੁਣ, ਸੁਣਦੇ ਰਹਿੰਦੇ ਆ ਸੱਚੇ ਪਾਤਸ਼ਾਹ ਜੀ ਦੇ, ਪਰਮੇਸ਼ਰ ਦੇ ਗੁਣ ਸੁਣਦੇ ਰਹਿੰਦੇ ਆ ਅਤੇ ਗੁਣਾਂ ਦੇ ਵਿਚਾਰ ਵੀ ਕਰਦੇ ਰਹਿੰਦੇ ਆ। ਹਾਂਜੀ, ਵਾਹਿਗੁਰੂ ਕੋ ਸਿਮਰਨ ਕਰਹੀ, ਲਓ ਹੁਣ ਸੇਵਾ ਕਰਦੇ ਹਾਂ ਵਾਹਿਗੁਰੂ ਵਾਹਿਗੁਰੂ ਸਿਮਰਨ ਵੀ ਕਰਦੇ ਆ। ਹਾਂਜੀ, ਉਮੰਗ ਉਮੰਗ ਮੁਖ ਸਹਿਜ ਉਚਰਹੀ, ਅਤੇ ਬੜੇ ਉਤਸ਼ਾਹ ਦੇ ਨਾਲ ਉਮੰਗ ਉਮੰਗ ਕੇ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਉਸਤਤ ਕਰਦੇ, ਭਾਈ ਲੈਣਾ ਜੀ ਪਰਮੇਸ਼ਰ ਦੀ ਉਸਤਤ ਕਰਦੇ ਹੈ। ਦਸਵੇਂ ਪਾਤਸ਼ਾਹ ਲਿਖਦੇ ਜੋ ਉਪਮਾ ਕੋ, ਮਹਾਰਾਜ ਕਹਿੰਦੇ ਆ ਉਮਗੈ ਇਹ ਮਨ, ਜੋ ਉਪਮਾ ਕੋ ਉਮਗੈ ਇਹ ਮਨ, ਉਪਮਾ ਭਗਵਾਨ ਹੈ ਕੀ ਕਰੇਗਾ, ਉਪਮਾ ਪਹਿਰ ਭਗਵਾਨ ਦੀ ਕਰਨੀ ਹੈ। ਹਾਂਜੀ, ਚੀਤ ਪ੍ਰੀਤ ਕੀ ਰੀਤ ਨਿਆਰੀ, ਬੜਾ ਪਿਆਰ ਵੱਧ ਗਿਆ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨਾਲ, ਲਿਵ ਲਾਗੀ ਨਿਸ ਦਿਨ ਸੁਖਕਾਰੀ, ਤੇ ਸਾਧ ਸੰਗਤ ਜੀ ਦਿਨ ਰਾਤ ਲਿਵ ਹੀ ਲੱਗੀ ਰਹਿੰਦੀ ਹੈ, ਧਿਆਨ ਹੀ ਲੱਗਾ ਰਹਿੰਦਾ ਹੈ, ਪ੍ਰੇਮ ਹੀ ਮਨ ਵਿੱਚ ਬਣਿਆ ਰਹਿੰਦਾ ਭਾਈ ਲਹਿਣਾ ਜੀ ਦੇ,
ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਥਾਏ। ਸੋ ਜਿਹੜਾ ਇਹ ਸੇਵਾ ਦੀ ਪ੍ਰਸੰਗ ਸੁਣਦਾ, ਜਿਹੜੇ ਜਿਹੜੇ ਵੀ ਕਿਉਂ ਹਜ਼ਾਰਾਂ ਸੰਗਤਾਂ ਲੱਖਾਂ ਨੇ ਬਾਹਰ ਵਿਦੇਸ਼ਾਂ ਵਿੱਚ ਸੁਣਨੇ ਹੈ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ, ਸਾਧ ਸੰਗਤ ਅਰਦਾਸ ਕਰੋ ਮਹਾਰਾਜ ਸੁੱਖਾਂ ਦਾ ਸਮਾਂ ਆਵੇ, ਅਸੀਂ ਵੀ ਤੁਹਾਡੇ ਘਰ ਵਿੱਚ ਜਾ ਕੇ ਤੁਹਾਡੀ ਸੇਵਾ ਕਰਿਆ ਕਰੀਏ। ਵੇਖੋ ਭਾਈ ਲੈਣਾ ਜੀ ਗੁਰੂ ਨਾਨਕ ਸਾਹਿਬ ਦੇ ਕੱਪੜੇ ਵੀ ਧੋਂਦੇ ਹੈ, ਕਿੰਨੀ ਵੱਡੀ ਸੇਵਾ, ਅਤੇ ਸੇਵਾ ਦਾ ਬੜਾ ਪ੍ਰਤਾਪ ਜੇ, ਬੜਾ ਵੱਡਾ ਪ੍ਰਤਾਪ ਹੈ। ਅਤੇ ਸੇਵਾ ਕਰਨ ਦਾ ਹਰ ਸਮੇਂ ਉਹਨਾਂ ਦੇ ਮਨ ਵਿੱਚ ਚਾਅ ਬਣਿਆ ਰਹਿੰਦਾ ਜੀ, ਚਾਅ ਬਣਿਆ ਰਹਿੰਦਾ, ਅਤੇ ਸੇਵਾ ਕਰਦੇ ਸਤਿਗੁਰੂ ਦੀ। ਤੇ ਮਹਾਰਾਜ ਬਾਣੀ ਚ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਸਫਲ ਹੈ ਕਦੋਂ, ਜੇ ਕੋ ਕਰੇ ਚਿੱਤ ਲਾਏ। ਜਿਵੇਂ ਭਾਈ ਲਹਿਣਾ ਜੀ ਕਰਨ ਦੇ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਤੁਸੀਂ ਸੁਣਿਆ ਨਾ, ਹੰਤਾ ਰਹਿ ਹੀ ਨਹੀਂ ਗਈ, ਹਉਮੈ ਰਹਿ ਹੀ ਨਹੀਂ ਗਈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਦਇਆ ਕਰਨ, ਸਾਨੂੰ ਸੇਵਾ ਦਾ ਬਲ ਬਖਸ਼ਣ। ਮਾਇਆ ਵੀ ਆ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨੂੰ ਧਿਆਉਂਦੀ ਹੈ, ਨਮਸਕਾਰਾਂ ਕਰਦੀ ਹੈ। ਸੋ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਪੰਕਤੀ ਜਿਹੜੀ ਹੈ ਉਹ ਸਾਧ ਸੰਗਤ ਜੀ ਪੜ੍ਹ ਲਓ, ਅਤੇ ਫਿਰ ਦਾਸ ਆਪਾਂ ਖਿਮਾ ਮੰਗੀਏ। ਸ਼੍ਰੀ ਨਾਥਾਂ ਕੇ ਨਾਥ, ਸ਼੍ਰੀ ਨਾਥਾਂ ਕੇ ਨਾਥ, ਸ਼੍ਰੀ ਨਾਥਾਂ ਕਾ ਨਾਥ ਕੌਣ ਹੈ? ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸ਼੍ਰੀ ਨਾਥਾਂ ਕੇ ਨਾਥ, ਸ਼੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਤਿਆਵਹੀ, ਮਾਇਆ ਚਰਨ ਤਿਆਵਹੀ, ਸ਼੍ਰੀ ਨਾਥਾਂ ਕੇ ਨਾਥ, ਸ਼੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਤਿਆਵਹੀ, ਮਾਇਆ ਚਰਨ ਤਿਆਵਹੀ। ਮਾਇਆ ਵੀ ਆ ਕੇ ਮਹਾਰਾਜ ਦੇ ਚਰਨ 'ਤੇ ਆਉਂਦੀ ਹੈ, ਅਤੇ ਉਹ ਫਿਰ ਤੁਸੀਂ ਸੁਣਿਆ, ਦੇਵੀ ਦੇਵਤੇ ਆ ਕੇ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਰਸਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆ ਕੇ ਸੇਵਾ ਕਰਦੇ ਹੈ, ਅਤੇ ਬੰਦਿਆ ਤੂੰ ਕਿਉਂ ਨਹੀਂ ਸੇਵਾ ਕਰਦਾ? ਜੇ ਦੇਵੀ ਦੇਵਤੇ ਕਰਦੇ ਹੈ ਆ ਕੇ, ਉਹ ਮਹਾਰਾਜ ਨੂੰ ਨਮਸਕਾਰਾਂ ਕਰਦੇ, ਤਾਂ ਬੰਦੇ ਨੂੰ ਵੀ ਕਰਨੀਆਂ ਚਾਹੀਦੀਆਂ, ਮਨੁੱਖ ਨੂੰ ਵੀ ਕਰਨੀਆਂ ਚਾਹੀਦੀਆਂ, ਅਤੇ ਜਿਹੜਾ ਕਰੇਗਾ ਉਹਦਾ ਭਲਾ ਹੋਵੇਗਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ, ਪਿਆਰ ਸਤਿਕਾਰ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।